ਇਹ ਨਹੀਂ ਗੱਲ ਹੈਗੀ, ਸਰਕਾਰ ਤਾਂ ਕਈ ਵਾਰੀ ਪ੍ਰਾਈਮ ਮਿਨਿਸਟਰ ਇੱਥੇ ਨਹੀਂ ਹੁੰਦਾ ਅਤੇ ਦੇਸ਼ ਦੇ ਡਿਸੀਜਨ ਥੋੜ੍ਹੀ ਰੁਕਦੇ ਹੁੰਦੇ ਆ। ਮੋਦੀ ਜੀ ਬਾਹਰ ਰਹਿੰਦੇ ਸੀ, ਡਿਸੀਜਨ ਤਾਂ ਹੁੰਦੇ ਆ, ਸਰਕਾਰ ਇਕੱਲੀ ਇੱਕ ਬੰਦੇ ਨਾਲ ਨਹੀਂ ਹੁੰਦੀ, ਉਹ ਤਾਂ ਹੈੱਡ ਹੁੰਦਾ ਹੈਗਾ, ਸਾਰੀ ਸਰਕਾਰ ਬਾਕੀ ਹੁੰਦੀ ਹੈ, ਸਾਰਿਆਂ ਨੇ ਕੀਤਾ। ਕੱਲ੍ਹ ਸਾਡੇ ਇੱਥੇ ਆਏ ਸੀ ਨੁਮਾਇੰਦੇ, ਜਿਹੜੇ ਉਦੋਂ ਆ ਕੇ ਮਿਲ ਕੇ ਗਏ ਨੇਗੇ, ਸਰਕਾਰ ਨੇ ਡਿਸੀਜਨ ਕੁਛ ਲਏ ਨੇ, ਆਲਰੇਡੀ ਲਏ ਨੇਗੇ, ਕਿਉਂਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹ ਦਿਲ ਹਿਲਾਓ ਘਟਨਾ ਸੀ। ਸਰਕਾਰ ਚੀਫ ਮਿਨਿਸਟਰ ਸਾਹਿਬ ਤੋਂ ਕੱਲ੍ਹ ਸੀ ਐੱਮ ਸਾਹਿਬ ਨੇ ਵੀ ਆਪਦਾ ਮੈਸੇਜ ਇਹੀ ਭੇਜਿਆ, ਸਾਰਾ ਥਾਵਾਂ 'ਤੇ ਦਿਖਾਉਣ 'ਤੇ ਅਤੇ ਆਪਣੀ ਐਡਮਿਨਿਸਟ੍ਰੇਸ਼ਨ ਨੂੰ ਖਿੱਚ ਕੇ ਕਿਹਾ ਕਿ ਇਹਦੇ ਵਿੱਚ ਢਿੱਲ ਨਹੀਂ ਪਾਉ, ਤੇਜ਼ੀ ਦੇ ਨਾਲ ਇਹਦੇ ਫੈਸਲੇ ਕਰਾਏ ਜਾਣ, ਔਰ ਜੋ ਗੱਲਾਂ ਦੇਣੀਆਂ ਬਣਦੀਆਂ ਨੇ ਉਹਦੇ ਵਿੱਚ ਵੀ ਕੱਲ੍ਹ ਅਸੀਂ ਵੀ ਜਾ ਕੇ ਇਹਨਾਂ ਨੂੰ ਇਹੀ ਕਿਹਾ ਹੈਗਾ। ਦੋ ਤਿੰਨ ਚੀਜ਼ਾਂ ਸਰਕਾਰ ਨੇ ਕਰਨ ਦਾ ਫੈਸਲਾ ਕੀਤਾ, ਇੱਕ ਤਾਂ ਇਹੀ ਕਿ ਅਸੀਂ ਇੱਕ ਬੰਦੇ ਨੂੰ ਜਿਹਨੂੰ ਚਾਹੁਣ ਹੋ ਪਰਿਵਾਰ 'ਚੋਂ ਉਹਨਾਂ ਨੂੰ ਨੌਕਰੀ ਦੇ ਦੁਆਰਾ, ਦੂਜੀ ਗੱਲ ਇਹ ਸੀ ਕਿ 5000 ਪੈਨਸ਼ਨ ਉਹ ਲੱਗੂਗੀ, ਤੀਜੀ ਗੱਲ ਇਹ ਸੀ ਕਿ ਜਿਹੜੇ ਬੱਚੇ ਜਿਵੇਂ ਛੋਟੇ ਹੈ ਅਤੇ ਉਹਨਾਂ ਨੂੰ ਪੜ੍ਹਾਈ ਵਗੈਰਾ ਤੈਅ ਕਰਾਂਗੇ, ਚੌਥੀ ਗੱਲ ਜਿਹੜੀ ਹੈਗੀ ਸੀ ਕਿ ਆਰਥਿਕ ਤੌਰ 'ਤੇ ਮਦਦ ਕੀਤੀ ਜਾਵੇ, ਉਹਦੇ ਵਿੱਚ 8.5 ਲੱਖ ਰੁਪਇਆ ਕੀਤਾ, ਕਿਉਂਕਿ ਇਹ ਸੁਪਰੀਮ ਕੋਰਟ ਦੀ ਡਿਸੀਜਨ ਦੇ ਮੁਤਾਬਕ ਡਾਇਰੈਕਸ਼ਨ ਗੌਰਮੈਂਟਾਂ ਨੂੰ ਹੋਈ ਵੀ ਹੈ ਕਿ ਇੰਨਾ ਮੈਕਸੀਮਮ ਵੱਧ ਤੋਂ ਵੱਧ ਦਿੱਤਾ ਜਾ ਸਕਦਾ। ਉਹ ਸਾਡੀ ਸਰਕਾਰ ਨੇ ਇਮੀਡੀਏਟਲੀ ਦੇਣ ਵਾਸਤੇ ਸਾਰੇ ਫੈਸਲੇ ਲੈ ਲਏ ਨੇ, ਇਹ ਨਹੀਂ ਕਿ ਫੈਸਲੇ ਲਏ ਨਹੀਂ, ਇਹ ਫੈਸਲੇ ਲੈ ਲੈਣਗੇ। ਇਸ ਤੋਂ ਇਲਾਵਾ ਅਸੀਂ ਸਮਝਦੇ ਹਾਂ ਜੇ ਹੋਰ ਮਦਦ ਦੀ ਲੋੜ ਹੈ ਜਿਵੇਂ ਸਾਰੇ ਕਹਿ ਰਹੇ ਨੇਗੇ, ਅਤੇ ਉਹਦੇ ਵਿੱਚ ਅਸੀਂ ਕਹਿੰਦੇ ਜਿੰਨੇ ਨਿੱਜੀ ਤੌਰ 'ਤੇ ਵੀ ਸਾਰੇ ਸਾਡੇ MLAs ਹੋਰ ਹੈ, ਥੋੜ੍ਹਾ ਮੋਟਾ ਜਿਵੇਂ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰਾਂ ਤੋਂ ਜਾਂ ਹੋਰ ਲੈਵਲ ਤੋਂ ਕੀਤਾ ਕਰਾਇਆ ਜਾਊਗਾ, ਅਸੀਂ ਜਿੰਨਾ ਹੋ ਸਕੂ ਵੱਧ ਤੋਂ ਵੱਧ ਉਹ ਮਦਦ ਵੀ ਕਰਨ ਲਈ ਤਿਆਰ ਹਾਂ ਤਾਂ ਕਿ ਇੱਕ ਦੁਖੀ ਪਰਿਵਾਰ ਦੀ ਮਦਦ ਹੋ ਸਕੇ। ਲੇਕਿਨ ਦੂਜੇ ਪਾਸੇ ਮੈਂ ਆਪਣੇ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਜਿਵੇਂ ਜਥੇਬੰਦੀਆਂ ਕੱਲ੍ਹ ਵੀ ਸੀ ਇੱਥੇ, ਅੱਜ ਵੀ ਆਈਆਂ ਹੋਈਆਂ ਅਤੇ ਆਉਣਾ ਆਈਆਂ, ਉਹਨਾਂ ਦਾ ਧੰਨਵਾਦ ਕਰਦੀ ਹਾਂ ਮੈਂ। ਉਹ ਹਮਦਰਦੀ ਕਰਨ ਆਏ ਨੇ, ਉਹ ਦੁੱਖ ਪ੍ਰਗਟ ਕਰਨ ਆਏ ਨੇ ਜੀ ਆਇਆਂ ਨੂੰ। ਮੇਰੇ ਵੀ ਜੇ ਬਾਰ ਮੂਹਰੇ ਵਾਲੇ, ਮੈਂ ਵੀ ਕਹਿੰਦੀ ਵੀ ਆਓ ਬੈਠੋ ਭਾਈ ਚਾਹ ਪਾਣੀ ਪੀਓ। ਜਿਵੇਂ ਕਿ ਉਹ ਪਹਿਲਾਂ ਧਰਨਾ ਪੱਕਾ ਚਲਾ ਰਹੇ ਸੀ ਅਤੇ ਹੁਣ ਉਹਨਾਂ ਨੇ ਜਿਹੜੀ ਪੂਰੀ ਜਥੇਬੰਦੀ ਨੇ ਫੈਸਲਾ ਕੀਤਾ ਕਿ ਤੁਹਾਡੇ ਗੇਟ ਦੇ ਅੱਗੇ ਹੀ ਜਿਹੜਾ ਧਰਨਾ ਪੱਕੇ ਤੌਰ 'ਤੇ ਚਲਾਇਆ ਜਾਵੇਗਾ, ਇਹਨੂੰ ਮਤਲਬ ਕਿ? ਦੇਖੋ ਜਿੱਥੇ ਮਰਜ਼ੀ ਚਲਾ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਤਾਂ ਕਹਿੰਦੀ ਹਾਂ ਮੇਰੇ ਘਰ ਚਲਾਉਂਦੇ, ਅਸੀਂ ਤਾਂ ਰੋਟੀ ਪਾਣੀ ਵੀ ਅਸੀਂ ਦੇ ਦਿਆ ਕਰਾਂਗੇ, ਚਲਾ ਲੈਣ। ਰਜਿੰਦਰ ਕੌਰ ਭੱਠਲ ਜਿਹੜੀ ਹੈਗੀ ਹੈ ਉਹ ਅੱਜ ਨਾ ਤਾਂ ਸਰਕਾਰ 'ਚ ਹੈ, ਨਾ ਉਹ ਅੱਜ ਵਿਧਾਨ ਸਭਾ 'ਚ ਹੈ, ਠੀਕ ਹੈ? ਅਤੇ ਇਹਨਾਂ ਦਾ ਰੌਲਾ ਜਿਹਾ ਰਜਿੰਦਰ ਕੌਰ ਭੱਠਲ ਨਾਲ ਹੈ, ਕਿਸੇ ਨੂੰ ਕੋਈ ਰੰਜਿਸ਼ ਹੈ ਜਾਂ ਕੌਣ ਹੈ ਮੈਨੂੰ ਨਹੀਂ ਪਤਾ। ਮੈਂ ਤਾਂ ਸਮਝਦੇ ਸਾਰੇ ਸਾਡੇ ਭਰਾ ਹੈਗੇ ਨੇ, ਉਹ ਤਾਂ ਸੀਐਮ ਸਾਹਿਬ ਤੋਂ ਬਾਅਦ ਸ਼ਾਇਦ ਤੁਹਾਡਾ ਨਾਮ ਗਿਣਿਆ ਜਾਂਦਾ ਹੈ ਜੀ, ਸਰਕਾਰ ਕਾਂਗਰਸ ਦੀ ਹੈ ਜੀ, ਕਾਂਗਰਸ ਦੇ ਤੁਸੀਂ ਐਡੇ ਵੱਡੇ ਲੀਡਰ ਹੋ ਜੀ, ਇਹ ਗੱਲ ਇੱਥੇ ਤੱਕ ਹਜਮ ਕਰਨੀ ਲਾਇਕ ਹੈ ਜੀ ਵੀ ਤੁਸੀਂ ਸਰਕਾਰ 'ਚ ਨਹੀਂ ਹੈਗੇ ਜਾਂ ਤੁਸੀਂ MLA? ਨਹੀਂ ਦੇਖੋ, ਕੀ ਕਰ ਸਕਦੇ, ਮੋਟੀ ਗੱਲ ਇਹ ਹੈਗੀ ਕਿ ਔਨ ਬਿਹਾਫ ਆਫ ਦਾ ਆਫਿਸ਼ੀਅਲ ਅਥਾਰਟੀ ਆਈ ਕਾਂਟ ਸੇ ਐਨੀਥਿੰਗ, ਲੇਕਿਨ ਇਹਨੂੰ ਵਿਅਕਤੀਗਤ ਨਿੱਜੀ ਤੌਰ 'ਤੇ ਮੈਂ ਕਾਂਗਰਸੀ ਹਾਂ, ਸਾਡੀ ਪਾਰਟੀ ਸਰਕਾਰ ਹੈ, ਉਹਦੇ 'ਚ ਮੈਂ ਐਫਰਟਸ ਕਰ ਸਕਦੀ, ਮੈਂ ਡਿਸੀਜਨ ਨਹੀਂ ਲੈ ਸਕਦੀ, ਇਹ ਇੰਨਾ ਫਰਕ ਹੁੰਦਾ ਹੈਗਾ। ਸੋ ਇਸ ਲਈ ਮੇਰੇ ਨਾਲ ਜੇ ਨਿੱਜੀ ਹੈ ਤਾਂ ਜਦੋਂ ਮਰਜ਼ੀ ਮੇਰੇ ਭਰਾ ਤੱਕ ਨਿੱਜੀ, ਜਦੋਂ ਤੁਹਾਨੂੰ ਗਲਤੀ ਹੋਈ ਹੈ, ਕਮੀ ਹੋਈ ਹੈ, ਕਿਵੇਂ ਹੋਈ ਹੈ ਮੇਰੇ ਨਾਲ ਹੀ, ਜੇ ਇਹਨਾਂ ਦਾ ਮਕਸਦ ਮੇਰੇ ਨਾਲ ਨਾਰਾਜ਼ਗੀ ਕਰਕੇ ਹੱਲ ਹੁੰਦਾ ਤਾਂ ਮੈਂ ਕਹਿੰਦੀ ਮੇਰੇ ਨਾਲ ਤਾਂ ਜਦੋਂ ਜੀ ਮਰਜ਼ੀ ਸੁਬਾਹ ਸ਼ਾਮ ਕਰ ਲਓ, ਸਾਡੇ ਭੈਣ ਭਾਈ। ਲੇਕਿਨ ਸਵਾਲ ਸਿਰਫ ਇਹ ਹੈ ਕਿ ਇਹ ਮਿਸਟਰ ਜਿੰਦਰ ਕੌਰ ਭੱਠਲ ਨਾਲ ਨਿੱਜੀ ਤੌਰ 'ਤੇ ਮੈਂ ਖਿਲਾਫ ਹੋਣ ਕਰਕੇ ਆਏ ਨੇ, ਅੱਜ ਕਿਸ ਇਸ ਇਸ਼ੂ ਦੇ ਉੱਤੇ ਆਏ ਨੇ? ਉਹਨਾਂ ਦੀਆਂ ਬੀਬੀ ਦੋ ਮੰਗਾਂ ਨੇ, ਇੱਕ ਤਾਂ ਸਰਕਾਰੀ ਨੌਕਰੀ ਦੀ ਮੰਗ ਕਰਦੇ ਨੇ, ਇੱਕ 50 ਲੱਖ ਮੁਆਵਜ਼ੇ ਦੀ। ਜਿੱਥੇ ਤੱਕ ਤੁਹਾਡੀ ਗੱਲ ਹੋ ਰਹੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਜੀ ਨੌਕਰੀ ਦੀ ਤੁਸੀਂ ਗੱਲ ਕਰੀ ਜਾਂਦੇ ਹੋ ਅਤੇ ਮੁਆਵਜ਼ੇ ਦੀ ਗੱਲ ਤੁਸੀਂ ਕਹੀ ਜਾਂਦੇ ਹੋ ਕਿ 7.5 ਲੱਖ ਰੁਪਇਆ, 7.5 ਲੱਖ ਤੁਹਾਡੇ ਦੇਣਾ ਹੈ ਅਤੇ ਹੋਰ ਵੀ MLA ਦੇਣ ਨੂੰ ਤਿਆਰ ਨੇ, ਫਿਰ ਇਹ ਚੀਜ਼ਾਂ ਲਿਖਤੀ ਤੌਰ 'ਤੇ ਸਾਹਮਣੇ ਕਿਉਂ ਨਹੀਂ ਆ ਰਹੀਆਂ ਵੀ ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਚੱਲਦੇ ਵੀ ਸਰਕਾਰ ਸਾਨੂੰ ਆਹ ਚੀਜ਼ ਦੇਣ ਨੂੰ ਤਿਆਰ ਹੈ? ਦੇਖੋ ਮੈਂ ਜਿਹੜੀ ਕੱਲ੍ਹ ਗੱਲ ਇੱਥੇ ਕਹੀ ਸੀ, ਕੋਈ ਜਿਵੇਂ ਤੁਸੀਂ ਕਹਿੰਦੇ ਹੋ ਸਰਕਾਰ 'ਚ ਹੈ, ਮੈਂ ਸਰਕਾਰ 'ਚ ਹੈ ਨਹੀਂ, ਪਰ ਮੈਂ ਤਾਂ ਪੱਕੀ ਜਿਵੇਂ ਆ ਭਰਾ ਵੀਰੇ ਕਹਿੰਦੇ ਇੱਥੇ ਆ ਕੇ ਬੈਠੇ ਹਾਂ, ਆਓ ਬੈਠੋ ਜੀ ਸਦਕੇ,
ਤੇ ਮੈਂ ਤਾਂ ਇੱਥੇ ਰਹਿਣਾ ਹੈ, ਮੈਂ ਤਾਂ ਨਹੀਂ ਪਤ ਚੱਲੀ ਕਿਤੇ, ਅਤੇ ਨਾ ਇਹ ਪਤ ਚੱਲੇ ਨੇ ਕਿਤੇ। ਜੋ ਅਸੀਂ ਗੱਲਾਂ ਕਹੀਆਂ ਹੈਗੀਆਂ ਇਹਦੇ 'ਤੇ ਪਹਿਰਾ ਦੇਣ ਦੀ ਮੈਂ ਇੱਕ ਜ਼ਿੰਮੇਵਾਰੀ ਗਰੰਟੀ ਲੈਂਦੀ ਹਾਂ ਇਸ ਗੱਲ ਦੀ, ਜਿਵੇਂ ਤੁਸੀਂ ਕਿਹਾ ਵੀ ਸਰਕਾਰ 'ਚ ਹਾਂ ਜਾਂ ਨਾ ਹਾਂ, ਕਿ ਜੋ ਅਸੀਂ ਕਿਹਾ ਨੌਕਰੀ ਦੇਣੀ ਹੈ ਦਵਾਵਾਂਗੇ, ਪੈਨਸ਼ਨ ਲਾਉਣੀ ਹੈ ਲੱਗੂਗੀ, ਇੱਕ ਬੰਦੇ ਨੂੰ ਅਸੀਂ ਜਿਸਨੂੰ ਆਪਣਾ ਕਰਾਉਣਾ ਹੈਗਾ ਆਪਣਾ ਪੈਨਸ਼ਨ ਦੇ ਨਾਲ ਨਾਲ ਐਜੂਕੇਸ਼ਨ ਬੱਚਿਆਂ ਨੂੰ ਜਿਹੜੀ ਦੇਵਾਂਗੇ, 8.5 ਲੱਖ ਕਿਹਾ ਬਾਕਾਇਦਾ, ਪੋਸਟਮਾਰਟਮ ਜਦੋਂ ਵੀ ਹੋ ਗਿਆ 4.5 ਲੱਖ ਉਦੋਂ 4 ਲੱਖ 4.5 ਲੱਖ ਜਿਹੜਾ ਹੈਗਾ ਲੱਖ ਹੀ ਭੋਗਤੇ, ਇਹ ਤਾਂ ਪੱਕਾ ਦਵਾਵਾਂਗੇ। ਇਸ ਤੋਂ ਇਲਾਵਾ ਕੀ ਹੋ ਸਕਦਾ, ਉਹਦੇ ਲਈ ਅਸੀਂ ਐਫਰਟਸ ਕਰਾਂਗੇ ਰਲ ਕੇ ਸਾਰੇ ਜਾਣੇ। ਇੱਕ ਕਮਿਟਮੈਂਟ ਰਜਿੰਦਰ ਕੌਰ ਭੱਠਲ ਦੀ ਹੈ ਜਿਹੜੀ ਇਕੱਲੀ ਸਰਕਾਰੀ ਕਰਕੇ ਨਹੀਂ ਆ ਸਮਝਦੀ, ਮੈਂ ਜਿਸ ਪਰਿਵਾਰ ਦੀਆਂ ਸਾਡੇ ਮੈਂ ਜਾਂ ਜਿਸ ਪਾਰਟੀ ਦੀਆਂ ਸਾਡੀਆਂ ਪਾਰਟੀਆਂ ਨੇ ਸਾਡੇ ਪਰਿਵਾਰਾਂ ਨੇ ਜੋ ਵਾਅਦੇ ਕੀਤੇ ਉਹ ਨਿਭਾਏ ਨੇ, ਸਾਨੂੰ ਹਰ ਇੱਕ ਨਾਲ ਨਾ ਬੁਲਾਉਣ, ਹਰ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਮੇਰੇ ਮਾਂ ਬਾਪ ਨੇ ਫੈਸਲਾ ਲਿਆ ਸੀ ਕਿ ਦੇਸ਼ ਦੀ ਜਦ ਮਰਾਂਗੇ ਜਾਂ ਆਜ਼ਾਦ ਕਰਾ ਕੇ ਲਿਆਵਾਂਗੇ, ਲਿਆਉਂਦੀ ਆਜ਼ਾਦੀ ਕਰਾ ਕੇ। ਸਾਡੀ ਪਾਰਟੀ ਨੇ ਫੈਸਲਾ ਲਿਆ ਸੀਗਾ ਕਿ ਅਸੀਂ ਇੱਥੋਂ ਅਮਨ ਲਿਆਵਾਂਗੇ, ਅਤਵਾਦ ਖਤਵਾ ਕਰਕੇ ਦਿਖਾਇਆ। ਅਸੀਂ ਸਾਡੀ ਪਾਰਟੀ ਦੀ ਹੁਣ ਕੈਪਟਨ ਸਰਕਾਰ ਨੇ ਕਿਹਾ ਸੀ ਜਿਹੜੇ ਅਸੀਂ ਚੋਣ ਮੈਨੀਫੈਸਟੋ ਕੀਤੇ, ਅਸੀਂ ਕਰਜ਼ੇ ਮਾਫ਼ ਕਰਾਂਗੇ। 10 ਮਹੀਨਿਆਂ ਦੇ ਵਿੱਚ ਮਾੜੀ ਆਰਥਿਕ ਹੋਣ ਦੇ ਬਾਵਜੂਦ ਸ਼ੁਰੂ ਕੀਤੇ ਆ ਸਾਰੇ ਕਰਜ਼ੇ ਮਾਫ਼ ਕਰਨੇ, ਇਸੇ ਸਾਡੇ 'ਤੇ ਯਕੀਨ ਨਹੀਂ ਕਰਨਾ, ਹੋਰ ਅਕਾਲੀ ਦਲ 'ਤੇ ਯਕੀਨ ਕਰਨਗੇ ਜਿਹੜਾ ਨੇ ਅਰਬੜ ਥੱਲੇ। ਕੌਣ ਜਿਹੜੇ ਬੰਦੇ ਅਕਿਊਜ਼ਡ ਨੇ ਕੇਸ 'ਚ, ਉਹ ਤੁਹਾਡੇ ਰਿਸ਼ਤੇਦਾਰ ਹੈਗੇ ਨੇ? ਦੇਖੋ ਮੈਨੂੰ, ਕਿਉਂਕਿ ਪੁਰਾਣੀਆਂ ਜਿਹੜੇ ਪੁਰਾਣੇ ਹੁੰਦੇ ਸੀ ਨਾ, ਜਿਵੇਂ ਜ਼ਮੀਨਾਂ ਹੁੰਦੀਆਂ, ਮੈਨੂੰ ਨਹੀਂ ਪਤਾ ਕਿਉਂਕਿ ਪਿੰਡ ਦੇ ਵਿੱਚ ਸਾਡਾ ਪਿੰਡ ਛੋਟਾ ਜਿਹਾ ਹੀ ਹੈਗਾ। ਇਹਨਾਂ ਵਿੱਚੋਂ ਸਾਡੇ ਸਕਾ ਕੋਈ ਨਹੀਂ, ਸਾਡੇ ਸਕੇ ਜਿਹੜੇ ਹੈਗੇ ਨੇ, ਇੱਕ ਇੱਥੇ ਇਕਬਾਲ ਸਿੰਘ ਦਾ ਪਰਿਵਾਰ ਹੈ ਜਿਹਦਾ ਉਹਦੇ ਬਾਪ ਦਾ ਨਾਮ ਹੈ ਨਹੀਂ ਹੈ ਬੈਠਾ, ਇੱਕ ਸਾਡੇ ਦਲੀਪ ਸਿੰਘ ਹੁੰਦੇ ਸੀ, ਇੱਕ ਮੇਰੇ ਫਾਦਰ ਦਾ ਹੁੰਦੇ ਸੀ, ਇੱਕ ਸਾਡੇ ਜਨਰਲ ਸਾਹਿਬ ਹੁੰਦੇ ਸੀ ਬਲਵੰਤ ਸਿੰਘ ਜੀ, ਇੱਕ ਸਾਡੇ ਹੌਲਦਾਰ ਸੀ, ਇਹ 4 ਸਾਡੇ ਸਕੇ ਨੇ। ਇਹ ਤੋਂ ਇਲਾਵਾ ਆਪਾਂ ਪਿੰਡਾਂ ਦੇ ਵਿੱਚ ਕੋਈ ਦੂਰੋਂ ਜਿਹੜੇ ਵਿੱਚੋਂ ਪਿੰਡ 'ਚੋਂ ਹੋਣਾ ਤਾਂ ਸਾਰੇ ਹੁੰਦੇ ਨੇ ਪਿੰਡ ਦੇ, ਲੇਕਿਨ ਮੈਂ ਕਹਿੰਦੀ ਹਾਂ ਮੈਂ ਕਹਿ ਰਹੇ ਨੇ ਕਿ ਤੁਹਾਡੇ ਚਾਚਾ ਸਹੁਰਾ ਪਰਿਵਾਰ ਦੇ ਵਿੱਚੋਂ ਨੇ, ਬਾਰ ਬਾਰ ਸਟੇਜ ਉੱਪਰ ਇਸ ਤਰ੍ਹਾਂ। ਮੈਂ ਤੁਹਾਨੂੰ ਇਹ ਕਹਿੰਦੇ ਕਿ ਇੱਕ ਗੱਲ, ਇੱਥੇ ਹੁਣ ਬੈਠ ਕੇ ਕੁਛ ਵੀ ਬੋਲ ਦਿਓ ਤੁਸੀਂ, ਜੇ ਮੈਂ ਕਹਿੰਦਾ ਵੀ ਇਹ ਜਾਣ ਬੁੱਝ ਕੇ ਕਿਸੇ ਪਾਸੇ ਇਹਨਾਂ ਨੇ ਕਰਾਇਆ ਕਿ ਚੰਗੀ ਗੱਲ ਹੋਊਗੀ ਮੇਰੇ ਵਾਸਤੇ, ਐਵੇਂ ਇਲਜ਼ਾਮ ਲਾ ਦਿਆ। ਮੈਂ ਕਹਿੰਦੇ ਕਿ ਮੇਰੇ ਪਿੰਡ ਦੇ ਸੀ, ਸਾਡੇ ਪਿੰਡ ਦੇ ਹੈ, ਸਾਡੇ ਜਿਹੜੇ ਸਕੇ ਹੈਗੇ ਸੀਗੇ, ਮੈਂ ਕਹਿੰਦਾ ਮੇਰੇ ਸਕੇ ਵੀ ਹੋਣ, ਜੇ ਇਹ ਜਿਹੀ ਘਿਨਾਉਣੀ ਹਰਕਤ ਮੇਰੇ ਸਕੇ 'ਚੋਂ ਵੀ ਕਿਸੇ ਨੇ ਕੀਤੀ ਹੋਊ, ਰਜਿੰਦਰ ਕੌਰ ਭੱਠਲ ਤਾਂ ਵੀ ਮੂਹਰੇ ਖੜੂਗੀ ਸਜ਼ਾ ਦਵਾਉਣ ਦੀ। ਉਮੀਦ ਕਰ ਸਕਦੇ ਹਾਂ ਕਿ ਉਹਨਾਂ ਨੂੰ ਸਰਕਾਰੀ ਨੌਕਰੀ ਦੀ ਅਪਾਇੰਟਮੈਂਟ ਕਦੋਂ ਤੱਕ ਆਜੂਗੀ, ਮੁਆਵਜ਼ੇ ਦੀ ਰਾਸ਼ੀ ਕਦੋਂ? ਜਦੋਂ ਇਹ ਸਾਡੀ ਗੱਲ ਐਕਸੈਪਟ ਕਰਦੇ ਨੇ, ਫੈਮਿਲੀ ਨੂੰ ਅੱਗੇ ਆਉਣ ਦੇਣਾ ਚਾਹੀਦਾ ਇਹਨਾਂ ਨੂੰ, ਫੈਮਿਲੀ ਅੱਗੇ ਆਵੇ। ਹੁਣ ਮੈਂ ਕੱਲ੍ਹ ਸਵੇਰ ਦੀ ਚੌਨੀ ਸਿਫਸਾਸ ਕਰਨ ਜਾਵਾਂ, ਪਰ ਫੈਮਿਲੀ ਵੀ ਉੱਥੇ ਵਿਚਾਰੀ, ਬਜ਼ੁਰਗ ਮਾਂ ਉੱਥੇ ਬੈਠੀ ਹੈ, ਸਰ ਉੱਥੇ ਬੈਠੇ ਨੇ, ਮੈਂ ਫੈਸਲੇ ਨੂੰ ਉਡੀਕਦੀ ਸੀ ਕਿ ਹਾਂ। ਮੈਂ ਤਾਂ ਕਹਿੰਦੀ ਹਾਂ ਕਿ ਉਹ ਸਾਰੀ ਫੈਮਿਲੀ ਵਾਲੇ ਅੱਗੇ ਇਹਨਾਂ 'ਤੇ ਸ਼ਰਤਾਂ 'ਤੇ ਕਾਇਮ ਨੇ ਵੀ ਹਾਂ ਸਾਨੂੰ ਦਿਓਗੇ, ਅਸੀਂ ਸਹਿਮਤ ਹਾਂ ਇਸ 'ਤੇ, ਅਤੇ ਸੰਸਕਾਰ ਉਸਦੀ ਡੈਡ ਬੋਡੀ ਨੂੰ ਨਾ ਰੋਲਿਆ ਜਾਵੇ, ਉਹਨੂੰ ਸਨਮਾਨ ਦੇ ਨਾਲ ਸੰਸਕਾਰ ਕੀਤਾ ਜਾਵੇ। ਜੇ ਆਉਂਦਾ ਤਾਂ ਰੋਲਿਆ, ਅਸੀਂ ਮਰੇ ਨੂੰ ਅਸੀਂ ਰੋਲ ਰਹੇ ਹਾਂ, ਉਹਨੇ ਗਨਾਹ ਘਰ ਹੋਏ ਨਾ ਸੀ ਫਿਰ। ਤੁਸੀਂ ਹੁਣ ਉਹਨਾਂ ਨੂੰ ਮਿਲ ਜਾਓਗੇ, ਤੁਹਾਨੂੰ ਮਿਲ ਆਉਣਗੇ ਬਾਰੇ? ਇਹ ਮੈਂ ਤਾਂ ਮਿਲ ਹੀ ਆਈ ਹਾਂ ਰਾਤ, ਮੈਂ ਤਾਂ ਮਿਲ ਆਈ ਹਾਂ, ਮੈਂ ਤਾਂ ਹੁਣ ਕਹਿੰਦੀ ਜੀ ਸਦਕੇ, ਮੈਂ ਤਾਂ ਪਾਣੀ ਤਾਂ ਨਹੀਂ ਪੁੱਛਦੀ ਹਾਂ ਵੀ ਆ ਜਾਓ, ਮੈਂ ਤਾਂ ਪੀ ਲਓ ਭਾਈ, ਮੈਂ ਤੁਹਾਨੂੰ ਵੀ ਪੁੱਛਣ ਵੀ ਆਉਂਦਾ ਨੇ ਜਿਹੜੇ ਧਰਨਾ ਲਾਇਆ ਜਾ ਰਿਹਾ ਇਹਨਾਂ ਦਾ, ਲਾਈ ਰੱਖਣ ਮੈਨੂੰ ਕੀ ਅਰਜ਼ ਹੈ? ਦੇਖੋ ਇੱਕ ਗੱਲ ਹੈਗੀ, ਧਰਨੇ ਲਾਉਣੇ ਧਰਨੇ ਲਾਉਣੇ ਜਿਹੜੇ ਹੈਗੇ ਹੈ ਡੈਮੋਕ੍ਰੇਟਿਕ ਹੱਕ ਹੈਗਾ, ਲੇਕਿਨ ਨਾਲ ਸਾਨੂੰ ਦੂਜੇ ਪਾਸੇ ਯਾਦ ਰੱਖਣਾ ਚਾਹੀਦਾ, ਸਿਵਲਾਈਜ ਸੋਸ਼ਲ ਲੋਕਾਂ ਦੇ ਅਸੀਂ ਜਿਹੜੇ ਹੱਕ ਆ ਉਹ ਵੀ ਨਾ ਮਾਰੀਏ। ਅਸੀਂ ਲੋਕਾਂ ਨੂੰ ਪਰੇਸ਼ਾਨੀ ਕਿ ਧਰਨੇ ਦੇ ਤਹਿਤ ਆ ਕੇ ਜੇ ਕਿਸੇ ਲੋਕਾਂ ਨੂੰ ਲੰਘਣ ਦੀ ਆਉਣ ਦੀ ਬਿਮਾਰ ਹੈ ਜਾਣ ਦੀ ਪਰੇਸ਼ਾਨੀ ਹੈ, ਇਹ ਸਾਨੂੰ ਵਾਲ ਕਰਕੇ ਦਿੱਤਾ ਹੈਗਾ। ਗੱਲ ਕੀਤੀ ਜਾਵੇ ਜਿਵੇਂ ਤੁਸੀਂ 8.5 ਲੱਖ ਰੁਪਏ ਦੀ ਮੁਆਵਜ਼ੇ ਦੀ ਸਾਰੀ ਗੱਲਾਂ ਕਹਿ ਰਹੇ ਵੀ ਇਹ ਮੰਨ ਨਹੀਂ ਰਹੇ ਹੁਣ, ਪਰ ਕਿਤੇ ਨਾ ਕਿਤੇ ਉਹ 50 ਲੱਖ ਮੰਗ ਰਹੇ ਨੇ, ਤੁਹਾਡੇ ਵੱਲੋਂ ਅੱਗੇ ਥੋੜ੍ਹਾ ਜਿਹਾ ਇਸ਼ਾਰਾ ਹੋਵੇ ਵੀ ਇੰਨਾ ਕੁ ਅਸੀਂ ਅੱਗੇ ਹੋਰ ਕਰ ਸਕਦੇ ਹਾਂ? ਮੈਂ ਤਾਂ ਸ਼ਰਤਾਂ ਦੀ ਗੱਲ ਨਹੀਂ ਹੋ ਰਹੀ ਜੀ, ਵੀ ਉਹ ਸਾਡੀ ਗੱਲ ਮੰਨਣ ਤੇ ਅਸੀਂ ਤਾਂ ਉਹਨਾਂ ਦੀ ਗੱਲ ਮੰਨਾਂਗੇ ਵੀ ਕਿਤੇ ਨਾ ਕਿਤੇ ਅਸੀਂ ਸਾਡੀ ਕੋਈ ਸ਼ਰਤ ਨਹੀਂ, ਅਸੀਂ ਸਾਰਿਆਂ ਦਾ, ਮੈਂ ਜਿਵੇਂ ਕਿਹਾ ਆਇਆਂ ਦਾ ਵੀ ਧੰਨਵਾਦ ਕਰਦੇ ਹਾਂ, ਉਹ ਵੀ ਦਿਲ ਦੀ ਹਮਦਰਦੀ ਨਾਲ ਆਏ ਨੇ ਜਿਹੜੇ ਆਏ ਨੇ, ਮੈਨੂੰ ਉਹਨਾਂ ਤੋਂ ਕੋਈ ਰੋਜ਼ ਰੰਜਿਸ਼ ਰੋਸ਼ ਨਹੀਂ ਹੈ। ਮੈਂ ਤਾਂ ਕਹਿੰਦੀ ਹਾਂ ਕਿ ਮੈਂ ਪਾਣੀ ਧਾਣੀ ਪਿਆਉਂਦੀ ਹਾਂ, ਲੈਂਦੀ ਹਾਂ ਜਾਂਦੀ ਹਾਂ ਤੇ, ਲੇਕਿਨ ਮੈਂ ਆ ਕੇ ਇਸੇ ਕਰਕੇ ਕਿ ਅਜੇ ਡੈੱਡ ਬੋਡੀ ਹੋਸਪਿਟਲ 'ਚ ਪਈ ਹੈ, ਹੁਣ ਜੇ ਉਹ ਡੈੱਡ ਬੋਡੀ ਵੀ ਇਸੇ ਤਰ੍ਹਾਂ ਨਹੀਂ ਲੈ ਰਹੇ ਕਿਉਂਕਿ ਮੈਂ ਇਹੀ ਕਹਿੰਦੀ ਹਾਂ, ਦੇਖੋ ਸਰਕਾਰ ਅਕਸਰ ਯਕੀਨ ਕਰਨਾ ਪੈਂਦਾ ਹੁੰਦਾ ਹਰ ਇੱਕ ਦੇ ਉੱਤੇ, ਅੱਗੇ ਨਹੀਂ ਕੀਤੇ
ਅੱਗੇ ਕੋਈ ਪਹਿਲਾਂ ਹੀ ਘਰੇ ਪੈਸੇ ਭੇਜ ਦਿੰਦਾ ਹੁੰਦਾ ਥੋੜਾ ਜਿਵੇਂ 8.5 ਮੈਂ ਤੁਹਾਡੀ ਮਾਰਪਤੀ ਮੈਂ ਜ਼ਿੰਮੇਵਾਰੀ ਲੈਂਦੀ ਹਾਂ ਮੈਂ ਤੁਸੀਂ ਜ਼ਿੰਮੇਵਾਰੀ ਲੈ ਲਈ ਨੌਕਰੀ ਕਿਹੜੀ ਦੇ ਰਹੇ ਹੋ ਵੈਸੇ ਤੇ ਇਹ ਤਾਂ ਹੁਣ ਕਹੇ ਜੀ ਜਾਈ ਜੀ ਕੁਆਲੀਫਿਕੇਸ਼ਨ ਹੁੰਦੀ ਹੋਊ ਉਸ ਦੀ ਹੁੰਦੀ ਹੋਊ ਲੇਕਿਨ ਅਸੀਂ ਸਮਝ ਚੱਲੀ ਜੀ ਮੈਂ ਤੁਹਾਨੂੰ ਇਹ ਦੱਸਿਆ ਵੀ ਜਦੋਂ ਅਲਾ ਗੱਲ ਸੁਣ ਲਈ ਉਹ ਕਹਿਣ ਵੀ ਹਾਂਜੀ ਅਸੀਂ ਤਿਆਰ ਹਾਂ ਅਸੀਂ ਤਾਂ ਹਮਦਰਦੀ ਰੱਖਾਂਗੇ ਜੇ ਹਮਦਰਦੀ ਨੇ ਜੋ ਵਧੀਆ ਤੋਂ ਵਧੀਆ ਹੋ ਸਕੋ ਕੋਈ ਕਰਾਵਾਂਗੇ ਇੱਕ ਬੀਬੀ ਜੀ ਤੁਸੀਂ ਪਹਿਲਾਂ ਕਿਹਾ ਸੀਗਾ ਉਹ ਇਹੀ ਗੱਲ ਕਹਿ ਰਹੇ ਨੇ ਕਹਿੰਦੇ ਵੀ ਬੀਬੀ ਜੀ ਨੇ ਟੀਵੀ ਦੇ ਉੱਤੇ ਆ ਕੇ ਗੱਲ ਕਹੀ ਆ ਵੀ ਜੇ ਇੱਕ ਨੂੰ 50 ਲੱਖ ਦਿੱਤਾ ਤਾਂ 50 ਹੋਰ ਕੱਢਣਗੇ ਇਸ ਬਿਆਨ ਦੇ ਉੱਤੋਂ ਵੀ ਉਹ ਖਫਾ ਨੇ ਨਹੀਂ ਮੈਂ ਤਾਂ ਇਹ ਕਹਿੰਦੀ ਹਾਂ ਕਿ ਸਾਨੂੰ ਹਮੇਸ਼ਾ ਨੋਰਮ ਦੇ ਮੁਤਾਬਕ ਗੱਲ ਕਰਨੀ ਚਾਹੀਦੀ ਹੈ ਅਸੀਂ ਇਹ ਸਮਝਦੇ ਹਾਂ ਕਿ ਵੀ ਸਾਨੂੰ ਇਹ ਨਾ ਕਿ ਅਸੀਂ ਇੱਕ ਅਸੀਂ ਵੀ ਜ਼ਿੰਮੇਵਾਰੀ ਨਿਭਾਈਏ ਅਸੀਂ ਜ਼ਿੰਮੇਵਾਰ ਸੁਸਾਇਟੀ ਦੇ ਮਾਲਕ ਹਾਂ ਕੀ ਹੋ ਸਕਦਾ ਕੀ ਪੋਸੀਬਿਲਿਟੀ ਹੈ ਕਿਵੇਂ ਨਹੀਂ ਹੋ ਸਕਦੀ ਇਹ ਇਕੱਲੀ ਰਜਿੰਦਰ ਕੌਰ ਭੱਟਲ ਨਾਲ ਲੜਾਈ ਵੱਢਣ ਆਏ ਨੇ ਸਰਕਾਰ ਨਾਲ ਤਾਂ ਮਤ ਰਾਜੀ ਨਾ ਹੋਵੇ ਸਰਕਾਰ ਦੀ ਗੱਲ ਨਹੀਂ ਮੰਨ ਲੈ ਰਜਿੰਦਰ ਕੌਰ ਭੱਟਲ ਨਾ ਮੰਨਣ ਇੱਕੋ ਵਾਰ ਵਾਰ ਜਿਹੜਾ ਹੈਨਰੀ ਨੂੰ ਕਹਿ ਰਹੇ ਨੇ ਹੈਨਰੀ ਦਾ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਬਹੁਤ ਵੱਡਾ ਰੋਲ ਹੈ ਇਸ ਮਾਮਲੇ ਮੈਨੂੰ ਇਹ ਦੱਸੋ ਚਾਰੇ ਬੰਦੇ ਨਾਲ ਦੀ ਨਾਲ ਅਰੈਸਟ ਨਹੀਂ ਹੋਏ ਹੈਨਰੀ ਦਾ ਯੋਗਦਾਨ ਕਿੱਥੇ ਰਹਿ ਗਿਆ ਪਹਿਲਾਂ ਝਗੜਾ ਹੋਇਆ ਸੀ ਚਾਰ ਉਹਨਾਂ 'ਤੇ ਕੇਸ ਰਜਿਸਟਰ ਨਹੀਂ ਹੋਇਆ ਹੈਨਰੀ ਦਾ ਯੋਗਦਾਨ ਕਿੱਥੇ ਰਹਿ ਗਿਆ ਅਤੇ ਜੇ ਹੁਣ ਕੋਈ ਚਾਰ ਬੰਦੇ ਵਿੱਚੋਂ ਆ ਕੇ ਸਾਡੇ ਇੱਕ ਰਾਜ ਸੀ ਕਿਸੇ ਬੰਦੇ ਦਾ ਅੰਗੂਠਾ ਬਣ ਕੇ ਸਾਡੇ ਖਿਲਾਫ਼ ਚੱਲਣ ਆਏ ਤਾਂ ਉਹ ਤਾਂ ਕੋਈ ਇਲਾਜ ਨਹੀਂ ਮੈਨੂੰ ਇਹ ਦੱਸਣ ਕਿ ਇਸ ਥਾਂ 'ਤੇ ਹੈ ਹੈਨਰੀ ਦਾ ਕੀ ਇਲਾਜ ਹੋ ਸਕਦਾ ਲੜਾਈ ਕਿਸੇ ਨਾਲ ਹੋਈ ਹੈ ਜਿਹਦੇ ਨਾਲ ਲੜਾਈ ਹੋਈ ਹੈ ਅਸੀਂ ਜਿਹੜੇ ਬੰਦੇ ਮਾਰੇ ਗਏ ਉਹਦੇ ਅਸੀਂ ਵਕੀਲ ਬਣੇ ਖੜ੍ਹੇ ਹਾਂ ਉਹਦੀ ਅਸੀਂ ਮਦਦ ਕਰ ਰਹੇ ਹਾਂ ਕੇਸ ਰਜਿਸਟਰ ਹੋ ਗਿਆ ਬੰਦੇ ਅਰੈਸਟ ਹੋ ਗਏ ਫਿਰ ਹੈਨਰੀ ਦਾ ਗੱਲ ਕਿੱਥੋਂ ਆ ਗਈ ਹੈਨਰੀ ਦੀ ਬੋਲਣ ਨੂੰ ਜੋ ਮਰਜ਼ੀ ਬੋਲੀ ਜਾਣ ਮੈਂ ਬੋਲ ਸਕਦੀ ਇਹਨਾਂ ਨੂੰ ਕਹਿਣ ਨੂੰ ਮੈਂ ਇਹ ਕਹਿੰਦੇ ਥੋੜ੍ਹੇ ਜਿਹੇ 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 ਕੰਮਾਂ ਦੀਆਂ ਸਟ੍ਰੈਟੀਆਂ ਬਣੀਆਂ ਨਾ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।